ਸਿੱਧੂ ਮੂਸੇਵਾਲਾ ਮੁੜ ਤੋਂ ਚਰਚਾ ਦੇ ਵਿੱਚ ਨੇ। ਕਾਰਨ ਬਹੁਤ ਸਾਰੇ ਨੇ। ਸਿੱਧੂ ਮੂਸੇਵਾਲਾ ਦੇ ਨਾਲ ਅੱਜ ਗੱਲਬਾਤ ਕਰਦੇ ਆ। ਸਾਡੇ ਨਾਲ ਨੇ। ਬਹੁਤ ਸਵਾਗਤ ਹੈ ਬਾਈ ਜੀ। ਥੈਂਕ ਯੂ ਬਾਈ ਜੀ, ਥੈਂਕ ਯੂ। ਸਤਿ ਸ਼੍ਰੀ ਅਕਾਲ ਜੀ। ਕੰਟਰੋਵਰਸੀਆਂ ਕਰਕੇ ਚਰਚਾ ਚੁਣਨੇ ਹੋ ਅੱਜ। ਤੁਹਾਡੇ ਵਿਰੋਧੀ ਤੇ ਜਿਨ੍ਹਾਂ ਤੋਂ ਤੁਸੀਂ ਚੋਣ ਹਾਰੇ ਉਹਨਾਂ ਕਰਕੇ ਚਰਚਾ ਚੋਂ ਨਹੀਂ, ਮੈਂ ਜੀ ਆਪਦੇ ਕੰਮ ਕਰਕੇ ਚਰਚਾ 'ਚ ਹੁੰਨਾ ਤੇ ਕੰਟਰੋਵਰਸੀਆਂ ਜਦੋਂ ਤੁਹਾਡਾ ਕੰਮ ਚੰਗਾ ਹੁੰਦਾ ਆਪੇ ਆਪ ਨਾਲ ਜੁੜੀ ਜਾਂਦੀਆਂ ਰਹਿੰਦੀਆਂ ਨੇ। ਤੇ ਅੱਜ ਤਾਂ ਮੈਨੂੰ ਖਾਮਖਾਜ ਚਰਚਾ 'ਚ ਲਿਆਂਦਾ ਗਿਆ। ਅੱਜ ਤਾਂ ਕਿਸੇ ਦੇ ਕੰਮ ਕਰਕੇ ਤੇ ਅੱਜ ਮੈਂ ਉਹੀ ਚਰਚਾ 'ਚ ਆ ਗਿਆ। ਅੱਜ ਉਹਦੀ ਕੰਟਰੋਵਰਸੀ ਮੇਰੇ ਨਾਲ ਜੁੜ ਗਈ। ਦੇਖੋ, ਮੈਂ ਤਾਂ ਇਹ 'ਚ ਕੁਝ ਨਹੀਂ ਕਰਿਆ ਸੀ, ਪਰ ਕਿਸੇ ਨੇ ਕਰਿਆ, ਫਿਰ ਵੀ ਅੱਜ ਮੇਰੀ ਇੰਟਰਵਿਊ ਹੋ ਰਹੀ ਹੈ। ਕੀ ਓਪੀਨੀਅਨ ਸੀ ਤੁਹਾਡਾ ਜਦੋਂ ਤੁਹਾਡੇ ਤੱਕ ਇਹ ਖਬਰ ਪਹੁੰਚੀ ਹੈ? ਓਪੀਨੀਅਨ ਕੀ ਹੋ ਸਕਦਾ ਜੀ? ਓਵਰਆਲ ਦੇਖਿਆ ਜਾਵੇ ਤਾਂ ਬੁਰਾ ਲੱਗਿਆ ਵੀ ਮਸਾਂ ਜ਼ਿਲ੍ਹੇ ਨੂੰ ਕੋਈ ਮੰਤਰੀ ਮਿਲਿਆ ਸੀ ਤੇ ਮੰਤਰੀ ਸਾਹਿਬ ਨੇ ਇਹ ਕੰਮ ਕਰਤਾ। ਤੇ ਫਿਰ ਇਹ ਲੱਗਿਆ ਵੀ ਚਲੋ ਜੋ ਜੈਸਾ ਕਰਦਾ ਉਹ ਐਸਾ ਉਹਨੂੰ ਫਲ ਮਿਲਦਾ। ਸੋ ਮਿਕਸ ਜਿਹਾ ਰਿਸਪੌਂਸ ਸੀਗਾ। ਲੋਕ ਖੁਸ਼ ਸੀ ਬਹੁਤ ਜ਼ਿਆਦਾ ਤੇ ਵੀ ਐ ਹੋ ਗਿਆ ਜੀ, ਐ ਹੋ ਗਿਆ। ਪਰ ਮੈਂ ਕਿਤੇ ਨਾ ਕਿਤੇ ਇਹ ਸੋਚਦਾ ਵੀ ਯਾਰ ਕਿਸੇ ਦੇ ਚਲੋ ਬੁਰੇ ਤੇ ਆਪਾਂ ਨੂੰ ਖੁਸ਼ ਹੋਣ ਦੀ ਬਜਾਏ ਵੀ ਚਲੋ ਠੀਕ ਹੈ ਯਾਰ, ਕੋਈ ਨਹੀਂ। ਪਰ ਯਾਨੀ ਕਿ ਜੇ ਆਪਾਂ ਜ਼ਿਲ੍ਹੇ ਲਈ ਕਹੀਏ, ਲੋਕਾਂ ਲਈ ਕਹੀਏ ਤਾਂ ਬਹੁਤ ਵੱਡੀ ਯਾਨੀ ਕਿ ਤਰਾਸਦੀ ਹੈ ਸਾਡੀ। ਕਿਉਂਕਿ ਇਹਨੇ ਲੋਕ ਘਰ ਦੇ ਬਾਹਰ ਅੱਜ ਤੁਹਾਡੇ ਸਾਥੀਆਂ ਨੇ ਆਸ਼ਾ ਧੂਲਿਆ 911 ਦੇ ਨਾਲ। ਕੀ ਕਰੀਏ ਜੀ ਹੁਣ, ਕੀ ਕਰੀਏ? ਸਾਰੇ ਉਹ ਤਾਂ ਸਾਰੇ ਜ਼ਿਲ੍ਹੇ ਜੀ ਧੋਈ ਜਾਂਦੇ ਜੀ, ਬਥੇਰੇ ਪਿੰਡਾਂ 'ਚ, ਸਾਡੇ ਪਿੰਡ ਵੀ ਧੋਇਆ, ਉਧਰ ਵੀ ਕਰੀ ਜਾਂਦੇ ਆ ਲੋਕ ਜੀ। ਹੁਣ ਕੀ ਕਰੀਏ ਜੀ? ਇਹ ਤੁਸੀਂ ਨਾ ਆਪਣੇ ਆਪ ਨੂੰ ਆਪ ਦਿੱਤਾ 911? ਨਹੀਂ, ਚਾਹੁਣ ਵਾਲੇ ਬਸ ਕਰ ਦਿੰਦੇ ਆ ਜੀ 911 ਬਸ। ਸੋ ਚਾਹੁਣ ਵਾਲੇ ਨਾਮ ਦਿੰਦੇ ਨੇ ਜੀ। ਇਹ ਮੈਨੂੰ ਮੇਰੇ ਕਿਸੇ ਬੇਲੀ ਨੇ ਕਿਹਾ ਸੀਗਾ, ਫਿਰ ਉਦੋਂ ਬਾਅਦ ਲੋਕਾਂ ਨੇ ਚੱਕ ਲਿਆ ਜੀ ਨਾਮ। ਉਦੋਂ ਬਾਅਦ ਫਿਰ ਚੱਲੀ ਜਾਂਦਾ। ਸੋ ਲੋਕਾਂ ਦਾ ਮਾਣ ਹੈ ਜੀ ਬਸ। ਸਿਆਸਤ ਰਾਸ ਆਈ ਹੈ? ਸਿਆਸਤ ਮੈਨੂੰ ਜਿਸ ਤੱਕ ਇਹ ਲੱਗਦਾ ਵੀ ਰਾਸ ਆਉਣ ਵਾਸਤੇ ਨਹੀਂ ਹੁੰਦੀ ਜੀ। ਸਿਆਸਤ ਇਜ਼ ਅ ਪ੍ਰੋਫੈਸ਼ਨ, ਸਰਵ ਕਰਨ ਵਾਸਤੇ ਲੋਕਾਂ ਦੇ। ਮੈਨੂੰ ਮੇਰਾ ਕੰਮ ਰਾਸ ਆਇਆ ਹੋਇਆ, ਮੈਨੂੰ ਸਿਆਸਤ ਰਾਸ ਆਉਣ ਦੀ ਲੋੜ ਹੀ ਨਹੀਂ ਜੀ। ਮੇਰਾ ਕੰਮ ਹੀ ਇੰਨਾ ਵਧੀਆ ਚੱਲਦਾ, ਮੈਨੂੰ ਸਿਆਸਤ ਦਾ ਲੈਣਾ ਦੇਣਾ। ਸਿਆਸਤ ਇਜ਼ ਅ ਯਾਨੀ ਕਿ ਇੱਕ ਕੰਮ ਹੈ ਜਿਹੜਾ ਲੋਕਾਂ ਦੀ, ਜੇ ਆਪਾਂ ਕੋਈ ਕਹਿੰਦੇ ਵੀ ਗੁੱਡ ਵਰਕ ਹੈ, ਕਿਸੇ ਦੇ ਗੁੱਡ ਬੁੱਕਸ 'ਚ ਆਉਣ ਦੇ ਲਈ, ਪ੍ਰਮਾਤਮਾ ਦੇ ਜੇ ਕੋਈ ਸਮਝੇ ਤਾਂ ਇਸ ਚੀਜ਼ ਨੂੰ ਵੀ ਇਹ ਲੋਕਾਂ ਦੀ ਸੇਵਾ ਵਾਸਤੇ ਹੈ। ਵੀ ਇਹ ਮੈਨੂੰ ਲੱਗਦਾ ਨਹੀਂ ਵੀ ਇਹ ਰਾਸ ਹੋਣੀ ਚਾਹੀਦੀ। ਰਾਸ ਇਹ ਉਹਨਾਂ ਨੂੰ ਆਉਂਦੀ ਹੈ ਜਿਨ੍ਹਾਂ ਨੇ ਕੋਈ ਠੱਗੀਆਂ ਮਾਰਨੀਆਂ ਤੇ ਮੁੜ ਕੇ ਫੜੇ ਨਹੀਂ ਜਾਂਦੇ। ਸੋ ਰਾਸ ਆਉਣਾ ਇੱਕ ਡਿਫਰੈਂਟ ਗੱਲ ਹੈ। ਪਰ ਠੀਕ ਹੈ ਜੀ, ਮੈਂ ਇੱਕ ਆਪਣੇ ਜੋ ਮੇਰੇ ਮਨ ਦੀ ਆਵਾਜ਼ ਸੀ ਮੈਂ ਉਹ ਕਰਕੇ ਦੇਖੀ। ਚਲੋ ਲੋਕਾਂ ਨੇ ਉਸ ਚੀਜ਼ ਨੂੰ ਸਹੀ ਨਹੀਂ ਸਮਝਿਆ, ਪਰ ਕੋਈ ਗੱਲ ਨਹੀਂ, ਨੈਕਸਟ ਟਾਈਮ ਟਰਾਈ ਕਰਾਂਗੇ ਜੀ। ਤੁਹਾਡਾ ਇੱਕ ਕਿਰਦਾਰ ਹੈ ਜਿੱਥੇ ਤੁਸੀਂ ਅਕਸਰ ਹਰ ਗੱਲ 'ਚ ਕਹਿੰਦੇ ਹੋ ਨਾ ਦੱਬਣ ਵਾਲਾ ਬੰਦਾ, ਮੈਂ ਦਬਦਾ ਨਹੀਂ ਆ। ਪਰ ਜਦੋਂ ਚੋਣ ਹਾਰਦੇ ਹੋ ਤਾਂ ਕੀ ਤੁਸੀਂ ਸਾਈਕੋਲੋਜੀਕਲੀ ਉਹਨੂੰ ਇਸ ਤਰ੍ਹਾਂ ਲਿਆ ਕਿ ਮੈਂ ਦਬ ਗਿਆ? ਨਹੀਂ, ਦਬਣ ਦਾ ਮਤਲਬ ਇਹ ਹੈ ਵੀ ਅਸੀਂ ਉਹ ਕਹਿੰਦੇ ਨੇ ਵੀ ਕੀਪ ਮੂਵਿੰਗ, ਅਸੀਂ ਤੁਰਦੇ ਰਹਿਣਾ ਆਪਦੇ ਲਕਸ਼ ਵੱਲ, ਆਪਦੇ ਕੰਮ ਵੱਲ। ਇੱਕ ਦਬਣਾ ਉਹ ਹੁੰਦਾ ਵੀ ਡਿਪਰੈਸ ਹੋ ਕੇ ਬਹਿ ਜਾਣਾ। ਡਿਪਰੈਸ਼ਨ ਇਜ਼ ਅ ਕਹਿੰਦੇ ਵੀ ਕਲਾਈਮੈਟਿਕ ਚੇਂਜ ਹੈ ਇੱਕ ਆਪਣੇ ਮੈਂਟਲ ਬਿਹੇਵੀਅਰ 'ਚ। ਉਹ ਸਾਰਿਆਂ ਨੂੰ ਹੁੰਦਾ ਜੀ, ਉਹ ਮੈਨੂੰ ਵੀ ਹੁੰਦਾ। ਮੈਨੂੰ ਵੀ ਬੁਰਾ ਲੱਗਿਆ ਵੀ ਮੈਂ ਹਾਰ ਗਿਆ। ਪਰ ਹਾਰਨਾ ਹਮੇਸ਼ਾ ਕੋਈ ਇਹ ਨਹੀਂ ਹੁੰਦਾ ਵੀ ਜਿੱਤ ਹੀ ਨਹੀਂ ਸਕਦੇ ਕਦੇ ਤੁਸੀਂ। ਮੈਂ ਬੜੀ ਵਾਰੀ ਹਾਰਿਆ ਪਹਿਲਾਂ ਵੀ ਆਪਦੇ ਪ੍ਰੋਫੈਸ਼ਨ 'ਚ ਵੀ, ਫਿਰ ਮੈਂ ਐਸੀ ਜਿੱਤ ਦਰਜ ਕੀਤੀ ਤੇ ਸਾਰੀ ਦੁਨੀਆ ਜਾਣਦੀ ਅੱਜ। ਸੋ ਇਹ ਪਹਿਲੀ ਵਾਰੀ ਸੀਗਾ। ਸੋ ਕੋਈ ਮਸਲੇ ਵਾਲੀ ਗੱਲ ਨਹੀਂ ਜੀ। ਉਹ ਮੈਂ ਪਹਿਲਾਂ ਵੀ ਕਹਿ ਕੇ ਹਟਿਆ ਵੀ ਸਾਰੀਆਂ ਇੱਟਾਂ ਮਹਿਲ ਨੂੰ ਲੱਗਣੀਆਂ ਜ਼ਰੂਰੀ ਨਹੀਂ ਹੁੰਦੀਆਂ, ਕਈ ਨਿਉਂ 'ਚ ਵੀ ਦੱਬਣੀਆਂ ਪੈਂਦੀਆਂ ਨੇ। ਮੈਂ ਨਿਉਂ 'ਚ ਦੱਬਤੀਆਂ, ਕੋਈ ਗੱਲ ਨਹੀਂ, ਮਹਿਲ ਅਗਲੀਆਂ ਨਾਲ ਪਾ ਲਾਂਗੇ। ਪਰ ਕਦੇ ਕਿਸੇ ਮੋੜ ਤੇ ਉਦੋਂ ਇਹ ਮਹਿਸੂਸ ਹੋਇਆ ਕਿ ਯਾਰ ਨਹੀਂ, ਪੰਗਾ ਨਹੀਂ ਲੈਣਾ ਚਾਹੀਦਾ ਸੀ, ਜਾਂ ਮੈਂ ਬਣਿਆ ਨਹੀਂ ਸੀ ਸ਼ਾਇਦ ਇਸ ਕੰਮ ਵਾਸਤੇ? ਮਹਿਸੂਸ ਹੋਇਆ ਜਦੋਂ ਆਪਣੇ ਹੀ ਲੋਕ ਜਿਨ੍ਹਾਂ ਦੀ ਤੁਸੀਂ ਖੜਨ ਦੀ ਕੋਸ਼ਿਸ਼ ਕਰਦੇ ਹੋ ਤੁਹਾਡਾ ਮਜ਼ਾਕ ਉਡਾਉਣ ਲੱਗ ਜਾਣਾ ਵੀ ਦੇਖੋ ਇਹ ਹਾਰ ਗਿਆ, ਆਓ ਲੈ ਗਏ ਨਾਟਕਰ ਨੂੰ ਚੱਕ ਕੇ ਫਲਾਨਾ ਲੈ ਗਏ। ਉਦੋਂ ਮਹਿਸੂਸ ਹੁੰਦਾ ਵੀ ਯਾਰ ਇਹਨਾਂ ਲੋਕਾਂ ਦੀ ਗੱਲ ਕਰਨ ਵਾਸਤੇ ਤੂੰ ਇੱਥੇ ਆਇਆ। ਜੋ ਤੇਰੇ ਮਾੜੇ ਤੇ ਤੇਰਾ ਹੱਸਦੇ ਆ ਵੀ ਤੈਨੂੰ ਖੜਾ ਹੋਣ ਦੀ ਕੀ ਲੋੜ ਸੀ, ਤੂੰ ਇੰਨਾ ਖਾਤਰ ਤਾਂ ਖੜਾ ਹੋਇਆ। ਇਹੀ ਬੰਦੇ ਤੈਨੂੰ ਤਾੜੀ ਮਾਰ ਕੇ ਕਹਿੰਦੇ ਸ਼ਾਬਾਸ਼ ਬਈ ਗਿਆ ਮੂਸੇਵਾਲਾ, ਤਾਂ ਮੂਸੇਵਾਲੇ ਨੂੰ ਕੀ ਲੋੜ ਸੀ ਯਾਰ। ਸੋ ਉਦੋਂ ਮਹਿਸੂਸ ਹੋਇਆ। ਫਿਰ ਮੈਂ ਆਪਦੇ ਆਪ ਨੂੰ ਉਹੀ ਗੱਲ ਹੈ ਵੀ ਕੀਪ ਮੂਵਿੰਗ, ਦਬਣ ਵਾਲੀ ਗੱਲ ਵੀ ਮਿੱਤਰਾ ਲੋਕ ਬਹੁਤ ਬੰਦਿਆਂ ਬਾਰੇ ਕਹਿੰਦੇ ਨੇ ਤੇ ਜੋ ਇਹ ਕਹਿੰਦੇ ਨੇ ਉਹ ਸੱਚ ਨਹੀਂ। ਸਾਰਾ ਸੱਚ ਨਹੀਂ, ਥੋੜਾ ਬਹੁਤ ਹੋ ਸਕਦਾ। ਤੇਰੀ ਹਾਰ ਸੱਚੀ ਹੋ ਸਕਦੀ ਹੈ, ਪਰ ਤੇਰਾ ਨਿਸ਼ਚਾ ਨਹੀਂ ਝੂਠਾ ਹੋ ਸਕਦਾ ਜਿਹੜਾ ਨਿਸ਼ਚਾ ਤੂੰ ਲੈ ਕੇ ਆਇਆ ਸੀ। ਸੋ ਮੈਨੂੰ ਠੀਕ ਹੈ ਜੀ, ਜਿਹੋ ਜਿਹੇ ਫਿਰ ਲੋਕ ਕਹਿੰਦੇ ਨੇ ਫਿਰ ਉਹੋ ਜਿਹੀ ਆਪਾਂ ਲੋਕਾਂ ਨਾਲ ਕਰ ਲਈ ਦੀ ਹੁੰਦੀ। ਉਹੋ ਜਿਹਾ ਮੈਂ ਫਿਰ ਗਾਣੇ 'ਚ ਉਹਨਾਂ ਨੂੰ ਦੱਸਤਾ ਵੀ ਭਾਈ ਤੁਸੀਂ ਇੰਨੇ ਤੁਹਾਡੀ ਲੈਵਲ ਆ, ਤੁਹਾਡਾ ਮੈਂਟਲ ਲੈਵਲ ਇੰਨੀ ਕੁ ਸੋਚਦੇ ਹੋ ਤੁਸੀਂ, ਤੁਹਾਨੂੰ ਇੰਨਾ ਕੀ ਪਤਾ ਹੈ। ਮੈਂ ਤਾਂ ਆਪਦੇ ਲੋਕਾਂ ਖਾਤਰ ਖੜ ਗਿਆ। ਤੁਹਾਡੇ 'ਚ ਕਿਸੇ 'ਚ ਹਿੰਮਤ ਹੋਈ ਜਿਹੜੇ ਅੱਜ ਹੱਸ ਰਹੇ ਹੋ? ਕੋਈ ਖੜਿਆ ਤੁਹਾਡੇ ਆਪਦੇ ਪਿੰਡ ਦੇ ਵਾਸਤੇ? ਮੇਰੇ ਕੋਲੇ ਜਦੋਂ ਸਾਰਾ ਕੁਛ ਹੈ
ਇੱਕ ਮੈਂ ਔਕਾਤ ਰੱਖਦਾ ਬੰਬੇ 'ਚ ਫਲੈਟ ਲੈਣ ਦੀ, ਔਕਾਤ ਰੱਖਦਾ ਕੈਨੇਡਾ ਦੇ ਵਿੱਚ ਘਰ ਲੈਣ ਦੀ, ਔਕਾਤ ਰੱਖਦਾ ਉੱਥੋਂ ਦੀ ਸਿਟੀਜ਼ਨਸ਼ਿਪ ਲੈਣ ਦੀ, ਤੇ ਮੈਂ ਆਪਦੇ ਪਿੰਡ 'ਚ ਬੈਠਾ। ਤੁਹਾਡੇ 'ਚ ਔਕਾਤ ਹੈ, ਤੁਹਾਡੇ ਕੋਲ ਇੱਕ ਨੌਕਰੀ ਲੱਗ ਜਾਓ, ਤੁਸੀਂ ਪਿੰਡ ਛੱਡ ਜਾਂਦੇ ਹੋ, ਸ਼ਹਿਰ 'ਚ ਰਹਿਣ ਲੱਗ ਜਾਂਦੇ ਹੋ। ਤੇ ਮੇਰੀ ਔਕਾਤ ਤਾਂ ਇਹ ਹੈ, ਮੇਰੇ ਕੋਲ ਜਦੋਂ ਸਾਰਾ ਕੁਝ ਸੀ, ਮੈਂ ਆਪਦੇ ਲੋਕ ਨਹੀਂ ਛੱਡੇ, ਮੈਂ ਆਪਦਾ ਪਿੰਡ ਨਹੀਂ ਛੱਡਿਆ। ਇਹਨੂੰ ਅਚੀਵਮੈਂਟ ਮੰਨਦੇ ਹੋ ਤੁਸੀਂ? ਆਫ ਕੋਰਸ ਮੰਨਦਾ ਜੀ। 10,000 ਕਲਾਕਾਰ ਹੈ ਪੰਜਾਬ 'ਚ, ਇੱਕ ਵੀ ਦੱਸ ਦਿਓ ਪਿੰਡ 'ਚ ਰਹਿੰਦਾ ਹੋਵੇ ਆਪਦੇ, ਲਿਖ ਕੇ ਦੇ ਦਿੰਦਾ ਆਪਾਂ ਕਹਿਣ। ਸੋ ਅਚੀਵਮੈਂਟ ਨਹੀਂ ਮੈਂ ਮੰਨਦਾ, ਮੈਨੂੰ ਪ੍ਰਾਊਡ ਮੰਨਦਾ। ਇਹ ਹੰਕਾਰ ਨਹੀਂ ਹੈ ਜਦੋਂ ਤੁਸੀਂ ਗੀਤ 'ਚ ਲਿਖਦੇ ਹੋ ਤੇਰੇ ਬੰਬੇ ਬੰਬੇ ਵਾਲੇ ਮਿੱਠੀਏ ਮੂਸੇ ਪਿੰਡੇ ਆਉਣ ਲਾਤੇ ਨਹੀਂ, ਇਹ ਪ੍ਰਾਊਡ ਹੈ ਜਾਂ ਇੱਥੇ ਹੰਕਾਰ ਬੋਲਣ ਲੱਗ ਜਾਂਦਾ? ਹੰਕਾਰ ਤੇ ਪ੍ਰਾਊਡ ਦੇ ਵਿੱਚ ਜਮੀ ਇੱਕ ਮਾਈਨਰ ਜੀ ਨਾ ਉਹ ਹੁੰਦੀ ਆ, ਟਰਾਂਸਪੇਰੈਂਟ ਜੀ ਲੇਅਰ ਹੁੰਦੀ ਹੈ ਇੱਕ, ਉਹ ਜੇ ਉਹ ਨਿਕਲ ਜੇ ਫਿਰ ਉਹ ਪ੍ਰਾਊਡ ਹੰਕਾਰ 'ਚ ਬਦਲਣ ਦਾ ਵੀ ਟਾਈਮ ਨਹੀਂ ਲਾਉਂਦਾ। ਤੇ ਮੇਰੇ ਅਕੋਰਡਿੰਗ ਆਪਦੇ ਆਪ ਨੂੰ ਹੰਕਾਰੀ ਕੌਣ ਕਹਿੰਦਾ ਜੀ? ਚਲੋ ਮੈਂ ਕਹਿ ਵੀ ਦਿੰਦਾ ਫਰਸੇ ਮੈਂ ਹੰਕਾਰੀ ਹਾਂ, ਪਰ ਮੇਰਾ ਹੰਕਾਰ ਚੱਲ ਰਿਹਾ ਜੀ, ਫਿਰ ਮੈਂ ਕੀ ਕਰਾਂ? ਮੈਨੂੰ ਹੰਕਾਰ ਮੈਂ ਵੇਚਦਾ ਆਪਦਾ ਗੀਤਾਂ 'ਚ ਪਾ ਕੇ, ਉਹ ਵਿਕ ਜਾਂਦਾ ਜੀ, ਫਿਰ ਮੈਂ ਹੰਕਾਰ ਕਰਨਾ ਮੇਰੇ ਲਈ ਮਾੜਾ ਵੀ ਨਹੀਂ। ਹਾਂ ਹੰਕਾਰ ਜੇ ਤੁਹਾਨੂੰ ਲੈ ਕੇ ਡੋਬ ਦੇ ਤਾਂ ਹੰਕਾਰ ਮਾੜੀ ਗੱਲ ਹੈ। ਇਲੈਕਸ਼ਨ ਜ਼ਰੂਰ ਹਾਰਿਆ ਮੈਂ, ਠੀਕ ਹੈ, ਤੇ ਮੈਂ ਜਦੋਂ ਈਪੀ ਆਪਦੀ ਕਰੀ ਨਾ, ਦੂਜੇ ਦਿਨ ਬਿਲਬੋਰਡ ਤੇ ਸੀ, 73ਵੇਂ ਨੰਬਰ ਤੇ ਸੀ ਚਾਰਟ 'ਚ, ਨੋ ਪ੍ਰਮੋਸ਼ਨ ਨੋ ਵੀਡੀਓ, ਤੇ ਕਿਸੇ ਨੂੰ ਦੱਸਿਆ ਤੱਕ ਨਹੀਂ, ਘੰਟਾ ਪਹਿਲਾਂ ਪੋਸਟਰ ਪਾਇਆ ਤੇ ਉਦੋਂ ਬਾਅਦ ਈਪੀ। ਸੋ ਉਹ ਮੇਰਾ ਹੰਕਾਰ ਹੈ ਜੀ, ਉਹ ਮੇਰਾ ਵਿਕਦਾ, ਮੈਂ ਕਰੂੰਗਾ ਜੀ, ਉਹ ਮੈਨੂੰ ਕਰਨਾ ਪੈਂਦਾ। ਜੇ ਮੈਂ ਨਹੀਂ ਕਰੂੰਗਾ ਫਿਰ ਮੈਨੂੰ ਲੋਕ ਕਹਿਣਗੇ ਵੀ ਇਹ ਤਾਂ ਚੱਲ ਗਿਆ ਬਈ। ਸੋ ਜਿਹੜੀਆਂ ਸਟੇਜਾਂ ਤੇ ਪੱਟਾਂ ਤੇ ਥਾਪੀਆਂ ਵੱਜਦੀਆਂ ਜੀ ਜੀ, ਉਹ ਕੀ ਹੈ? ਉਹ ਸਿੱਧੂ ਮੂਸੇਵਾਲੇ ਦਾ ਕਿਹੜਾ ਹਿੱਸਾ ਹੈ? ਉਹ ਜੇ ਤੁਸੀਂ ਹੁਣ ਮੈਂ ਤੁਹਾਨੂੰ ਐਕਸਪਲੇਨ ਕਰਾਂ ਵੀ ਇੱਕ ਬੜੇ ਲੰਬੇ ਅਰਸੇ ਦਾ ਜਿਹੜਾ ਇੱਕ ਬੈਕ ਸਟੇਜ ਤੇ ਖੜਨ ਵਾਲਾ, ਜਿਵੇਂ 2016 ਤੁਹਾਨੂੰ ਇੱਕ ਵੀਡੀਓ ਦਿਖਾਵਾਂ, ਉੱਥੇ ਮੈਂ ਖੜਾ ਤੇ ਇੱਕ ਸਿੰਗਰ ਪਰਫਾਰਮ ਕਰ ਰਿਹਾ, ਜਿਵੇਂ ਬਾਹਾਂ ਪਿੱਛੇ ਕਰਕੇ ਨਹੀਂ ਖੜਿਆ, ਤੁਸੀਂ ਵੀਡੀਓ ਫੋਟੋ ਦੇਖਿਓ ਉੱਥੇ, ਤੇ ਮੈਂ ਸਾਰਾ ਦਿਨ ਉਹ ਸਟੇਜ ਐਂਕਰਿੰਗ ਕਰ ਰਿਹਾ ਸੀ। ਤੇ ਪਿਛਲੇ 3 ਸਾਲਾਂ ਤੋਂ ਮੈਂ ਇਹ ਸੋਚ ਰਿਹਾ ਸੀ ਮੈਂ ਉਹ ਸਟੇਜ ਤੇ ਐਂਕਰਿੰਗ ਕਦੋਂ ਕਰੂੰ, ਤੇ ਫਿਰ ਮੈਂ ਉਹ ਸਟੇਜ ਤੇ ਖੜਾ ਇਹ ਸੋਚੀ ਜਾਂਦਾ ਸੀ ਵੀ ਇਹਨਾਂ ਕੋਲੇ ਕੀ ਹੈ ਯਾਰ ਤੇ ਮੇਰੇ ਕੋਲੇ ਕੀ ਨਹੀਂ। ਲਿਖਦਾ ਤਾਂ ਮੈਂ ਵੀ ਆ, ਗਾਈ ਵੀ ਜਾਂਦਾ, ਮੈਨੂੰ ਕੋਈ ਪੁੱਛਦਾ ਕਿਉਂ ਨਹੀਂ? ਤੇ ਜਦੋਂ ਇੱਕ ਮੈਂ ਸਟੇਜ ਤੇ ਗੱਲ ਕਹੀ ਸੀ ਵੀ ਕੋਈ ਜਦੋਂ 3 ਕਮਰੇ ਵਾਲੇ ਘਰ ਚੋਂ ਉੱਠ ਕੇ ਮਹਿਲਾ ਵਾਲਿਆਂ ਨੂੰ ਅੱਖਾਂ ਕੱਢਦਾ, ਉਹਨੂੰ ਮੱਲੋ ਮੱਲੀ ਹੰਕਾਰ ਹੋ ਹੀ ਜਾਂਦਾ। ਇਹ ਹਾਂ ਓਏ ਆ ਖੜੇ ਆ। ਅੱਜ ਵੀ ਸਾਨੂੰ ਸਮਾਜ ਦੇ ਵਿੱਚ ਕਿਤੇ ਨਾ ਕਿਤੇ ਟੱਕਰਦੇ ਆ, ਕੋਈ ਅਫਸਰ ਦਾ ਮੁੰਡਾ ਮਿਲਦਾ, ਕੋਈ ਕਿਸੇ ਮੰਤਰੀ ਦਾ ਮੁੰਡਾ ਮਿਲਦਾ, ਕੋਈ ਕਿਸੇ ਬਿਜ਼ਨਸਮੈਨ ਦਾ ਮੁੰਡਾ ਮਿਲਦਾ, ਜੇ ਕਿਤੇ ਵੀ ਗੱਲ ਹੋਊਗੀ ਉਹਦੇ ਕੋਲ ਬਹੁਤ ਕੁਛ ਹੈ, ਪੈਸਾ, ਉਹ ਕਹਿਣਗੇ ਨਾ ਪਾਪਾ ਦੀ ਕਰ, ਮੈਂ ਪਾਪਾ ਨੂੰ ਹੁਣ ਕਹਿ ਦਿੰਦਾ, ਪਾਪਾ ਨੂੰ ਹੁਣ ਕਹਿ ਦਿੰਦਾ। ਫਿਰ ਉੱਥੇ ਜਾ ਕੇ ਬੰਦੇ ਨੂੰ ਐ ਹੁੰਦਾ ਵੀ ਤੁਸੀਂ ਚਾਂਦੀ ਦਾ ਚਮਚਾ ਲੈ ਕੇ ਜੰਮੇ ਹੋ, ਅਸੀਂ ਆਪਦਾ ਯਾਨੀ ਕਿ ਜਿਹੜਾ ਇੱਕ ਬੇਸ ਹੈ ਅਸੀਂ ਆਪ ਬਣਾਇਆ। ਜਿਵੇਂ ਦੀਪ ਬਾਈ ਕਹਿੰਦਾ ਸੀ ਤੁਸੀਂ ਚਾਂਦੀ ਦਾ ਚਮਚਾ ਲੈ ਕੇ ਜੰਮੇ ਹੋ ਤੇ ਅਸੀਂ ਕਚੀਚੀ ਲੈ ਕੇ, ਹਾਂ ਅਸੀਂ ਕਚੀਚੀ ਵਾਲਿਆਂ ਚੋਂ ਆ। ਤੇ ਜਦੋਂ ਉਸ ਸਟੇਜ ਤੇ ਵੀ ਜਦੋਂ ਮੈਂ ਕਿਤੇ ਨਾ ਕਿਤੇ ਜਾਂਦਾ ਨਾ, ਜਦੋਂ ਕਿਤੇ ਨਾ ਕਿਤੇ ਗੱਲਬਾਤ ਕੋਈ ਹੁੰਦੀ ਹੈ ਵੀ ਥਾਪੀ ਮਾਰਤੀ ਜੀ, ਇੱਕ ਤਾਂ ਹੋ ਗਿਆ, ਇੱਕ ਸਿੰਗਰ ਦਾ ਹਰੇਕ ਦਾ ਸਾਈਨ ਹੁੰਦਾ, ਪ੍ਰੋਫੈਸ਼ਨ ਹੁੰਦਾ, ਤੇ ਮੈਂ ਥਾਪੀ, ਮੇਰੀ ਥਾਪੀ ਦਾ ਮਤਲਬ ਇਹ ਹੈ ਵੀ ਬਹੁਤ ਪਿੱਛੇ ਸੀ ਤੇ ਬਹੁਤ ਅੱਗੇ ਆਏ ਆ। ਕਿਸੇ ਨੂੰ ਦਿਖਾਉਣਾ ਵੀ ਹੁੰਦਾ? ਉਹ ਨਹੀਂ ਦਿਖਾਉਣਾ ਨਹੀਂ, ਹੁਣ ਸ਼ਿਖਰ ਧਵਨ ਗਰਾਊਂਡ ਦੇ ਵਿੱਚ ਥਾਪੀ ਮਾਰਦਾ, ਉਹ ਕਿਉਂ ਮਾਰਦਾ? ਉਹਦਾ ਮਤਲਬ ਇਹ ਥੋੜੀ ਹੁੰਦਾ ਮੈਂ ਦਿਖਾਉਣਾ, ਉਹ ਖੁਸ਼ੀ ਜ਼ਾਹਰ ਕਰਦਾ ਹੁੰਦਾ। ਨਹੀਂ, ਪਰ ਕਈ ਵਾਰੀ ਸਾਡੇ ਪੰਜਾਬੀਆਂ ਦਾ ਸੁਭਾਅ ਵੀ ਹੈ, ਅਸੀਂ ਵਿਰੋਧੀਆਂ ਨੂੰ ਦਿਖਾਉਣੇ ਵੀ ਆ। ਅਸਲ ਦੇ ਵਿੱਚ ਥਾਪੀ ਦਾ ਮਤਲਬ ਹੁੰਦਾ, ਥਾਪੀ ਹੁੰਦੀ ਹੈ ਜ਼ੋਰ ਦਾ ਪ੍ਰਤੀਕ। ਜੇ ਆਪਾਂ ਦੇਖੀਏ ਵੀ ਜਿਹਦੇ 'ਚ ਜ਼ੋਰ ਆ ਉਹੀ ਥਾਪੀ ਮਾਰਦਾ, ਤੇ ਮੇਰਾ ਥਾਪੀ ਦਾ ਮਾਰਨ ਦਾ ਵੀ ਇਹ ਸੀਗਾ ਵੀ ਅਸੀਂ, ਇਹ ਪ੍ਰੋਫੈਸ਼ਨਲ ਜ਼ੋਰ ਹੈ ਤੁਹਾਡਾ, ਪ੍ਰੋਫੈਸ਼ਨਲ ਜ਼ੋਰ ਲਾ ਲਓ ਤੁਸੀਂ, ਕਿਵੇਂ ਵੀ ਜ਼ੋਰ ਲਾ ਲਓ, ਵੀ ਅਸੀਂ ਸਾਡੇ ਥਾਪੀ ਮਾਰਨ ਦਾ ਮਤਲਬ ਇਹ ਹੈ ਵੀ ਅਸੀਂ, ਉਹ ਕਹਿੰਦੇ ਨੇ ਅਸੀਂ ਧੱਕੇ ਦੇ ਨਾਲ ਹਾਣ ਦੀ ਕਿਸਮਤ ਦੇ ਖੋਲੇ ਗੇਟ ਕੁੜੇ, ਹਨਾ, ਸਾਡਾ ਜਿਉਂ-ਜਿਉਂ ਵਧੀ ਗਿਆ ਰੇਟ ਕੁੜੇ, ਸਾਡੀ ਤਿਉਂ-ਤਿਉਂ ਵਧੀ ਗਈ ਹੇਟ ਕੁੜੇ, ਵੀ ਇਹ ਧੱਕੇ ਨਾਲ ਭਾਈ ਲੜ ਝਗੜ ਕੇ ਸਾਡੇ ਕੋਲੇ। ਹੇਟ ਕੌਣ ਕਰਦਾ? ਇਹੀ ਤਾਂ ਗੱਲ ਹੈ। ਜੇ ਇੰਨਾ ਚੱਲਦੇ ਆ, ਸਿੱਧੂ ਮੂਸੇਵਾਲਾ ਘੰਟੇ ਦੇ ਵਿੱਚ ਬਿਲਬੋਰਡ ਤੇ 73ਵੇਂ ਨੰਬਰ ਤੇ ਪਹੁੰਚਦਾ ਹੈ, ਹਰ ਗੀਤ ਚੱਲਦਾ ਹੈ ਜੀ, ਤੇ ਫਿਰ ਹੇਟ ਕੌਣ ਕਰਦਾ? ਆ ਤੁਸੀਂ ਕੰਧ ਟੱਪ ਜੋ ਹੇਟ ਵਾਲੀ ਨੇ ਜੀ ਸਾਰੇ। ਹੇਟ ਵਾਲਾ ਤਾਂ ਤੁਹਾਨੂੰ ਰਾਜ ਜਿੱਥੇ ਮਰਜ਼ੀ ਮਿਲ ਲਓਗੇ, ਵਾਧੂ ਨੇ ਜੀ। ਜਦੋਂ ਤੁਸੀਂ ਕਿਸੇ ਚੀਜ਼ 'ਚ ਅੱਜ ਕੱਲ ਜਿਹੜਾ ਬੰਦਾ ਤਰੱਕੀ ਕਰਦਾ, ਸਾਰੇ ਕਿਤੇ ਉਹਨੂੰ ਕਿਤੇ ਨਾ ਕਿਤੇ ਉਹਦੇ, ਉਹ ਸੁਣੀ ਵੀ ਜਾਂਦੇ, ਸੁਣਦੇ ਵੀ ਹੋਣਗੇ ਜੀ। ਮੈਂ ਕਦੇ, ਪਰ ਕੀ ਇੰਨੇ ਫ੍ਰੀ ਮਾਈਂਡ ਰਹਿਣ ਵਾਲਾ, ਇੰਨੇ ਜ਼ੋਰ ਵਾਲਾ, ਚਾਹੇ ਉਹ ਪ੍ਰੋਫੈਸ਼ਨਲੀ ਹੋਵੇ ਚਾਹੇ ਉਹ ਵੈਸੇ ਜ਼ਿੰਦਗੀ ਜਿਉਣ ਦਾ ਸਲੀਕਾ ਹੈ ਜੀ, ਉਹ ਸਿੱਧੂ ਮੂਸੇਵਾਲੇ ਨੂੰ ਫਰਕ ਪੈ ਰਿਹਾ ਵੀ ਕੌਣ ਹੇਟ ਕਰਦਾ ਕੌਣ ਨਹੀਂ? ਨਹੀਂ ਫਰਕ ਪਊਗਾ ਕਿਉਂ ਜੀ? ਤੇ ਮੇਰਾ ਫਰਕ ਖੋਊਗਾ ਵੀ ਕੀ? ਮੈਂ ਚਾਹਾਂ ਮੈਂ ਸਾਰੀ ਦੁਨੀਆ ਨੂੰ ਇੰਪ੍ਰੈਸ ਨਹੀਂ ਕਰ ਸਕਦਾ ਜੀ। ਮੈਂ ਕਹਿੰਦਾ ਠੀਕ ਆ, ਤੁਹਾਡੀਆਂ ਬੈਡ ਬੁੱਕਸ ਚ ਨੇ, ਠੀਕ ਹੈ, ਮੈਂ ਹੋਊਂਗਾ, ਫਿਰ ਮੈਂ ਤਾਂ ਆਪਦੇ ਬੰਨੀ ਮੈਂ ਆਪਦੇ ਪਰਮਾਤਮਾ ਨਾਲ ਠੀਕ ਆ, ਮੈਂ ਕਦੇ ਬੁਰਾ ਕੀਤਾ ਹੀ ਨਹੀਂ, ਮੈਂ ਕੋਈ ਗਲਤ ਕੰਮ ਨਹੀਂ ਕਰਦਾ, ਠੀਕ ਹੈ, ਮੈਂ ਆਪਦਾ ਕਰਦਾ, ਤੁਹਾਨੂੰ ਬੁਰਾ ਲੱਗਦਾ ਉਹ ਤੁਹਾਨੂੰ ਲੱਗੀ ਜਾਵੇ, ਉਹ ਤੁਹਾਡੇ ਤੋਂ ਸਰਟੀਫਿਕੇਟ ਲੈਂਦਾ ਮੈਂ ਆਪਣੀ ਸਾਰੀ ਜ਼ਿੰਦਗੀ ਗੁਜ਼ਾਰ ਦਿਆਂ, ਫਿਰ ਵੀ ਮੈਨੂੰ ਕਿਸੇ ਨਾ ਕਿਸੇ ਨੇ, ਫਿਰ ਵੀ ਦੁਨੀਆ ਸਾਡੇ ਤੋਂ ਫਿਰ ਵੀ ਕਹਿਣਾ ਯਾਰ ਇਹ ਤਾਂ ਐਂ ਕਰਦਾ ਸੀ। ਫਿਰ ਤੁਹਾਨੂੰ ਨਹੀਂ ਲੱਗਦਾ ਕਿਤੇ ਗੀਤਾਂ 'ਚ ਤੁਸੀਂ ਉਹਨਾਂ ਗੱਲਾਂ ਨੂੰ ਜਸਟੀਫਾਈ ਕਰਨ ਲੱਗ ਜਾਂਦੇ ਹੋ, ਜਵਾਬ ਦੇਣ ਲੱਗ ਜਾਂਦੇ ਹੋ? ਨਹੀਂ, ਜਵਾਬ ਦੇਣਾ
ਅਸੀਂ ਮਹਿਜ਼ ਦਾ ਦੁੱਧ ਪੀਣ ਵਾਲੇ ਆ, ਜੱਟਾਂ ਦੇ ਮੁੰਡੇ ਆ। ਕਿੰਨਾ ਕੁ ਚਿਰ ਮੈਂ ਕੋਈ ਉਹ ਕਹਿੰਦੇ ਹੁੰਦੇ ਨੇ ਵੀ ਬਾਬਾ ਆਦਮ ਤਾਂ ਹੈ ਨਹੀਂ, ਵੀ ਮੇਰਾ ਬਹੁਤ ਵੱਡਾ ਮੈਂ ਸੁਣੀਓ ਹੀ ਜਾਊਂ ਲੋਕਾਂ ਦੀਆਂ, ਵੀ ਮੈਂ ਤਾਂ ਜਵਾਬ ਦੇਣਾ ਹੀ ਨਹੀਂ। ਵੀ ਕਿਤੇ ਪੜਾਸ ਹੈ ਜੀ। ਹੁਣ ਇਹ ਵੀ ਹਰੇਕ ਗਲੀ ਦੇ ਬੰਦੇ ਨੂੰ ਫੜ ਕੇ ਗਲ ਵਿੱਚ ਹੱਥ ਪਾ ਕੇ, ਹਾਂ ਓਏ ਤੂੰ ਕੀ ਕਹਿੰਦਾ ਸੀ, ਐਂ ਤਾਂ ਕਿਹੜੋਂ ਰਹੇ। ਉਹ ਫਿਰ ਸਾਰਿਆਂ ਨੂੰ ਰਲਮਾ ਜਵਾਬ ਦਿੱਤਾ ਜਾਂਦਾ ਵੀ ਯਾਰ ਚੱਕ ਆਹ ਚੱਕੋ, ਜਿਹੜੇ ਜਿਹੜੇ ਸਵਾਲ ਕਰਦੇ ਆ ਤੁਹਾਡੀਆਂ ਗੱਲਾਂ ਦਾ ਜਵਾਬ ਹੈ, ਦੁਬਾਰੇ ਮੰਗਣਾ ਉਹ ਦੁਬਾਰੇ ਦੇ ਦਾਂਗੇ। ਇਹ ਚੀਜ਼ ਹੈ ਇੱਕ ਤਰ੍ਹਾਂ ਦੀ ਪ੍ਰਤੀਕਿਰਿਆ। ਤਾਂ ਉਹ ਲੋਕ ਕਾਨਫਰੰਸਾਂ ਕਰ ਦਿੰਦੇ ਨੇ, ਅਸੀਂ ਗਾਣੇ 'ਚ ਕਹਿ ਦਿੰਦੇ ਹਾਂ।